ਮਹੱਲਾ ਚੌਥਾ ਸੋਰਠ ਤਾਮ ਸੁਹਾਵਣੀ ਜਾਹਰ ਨਾਮ ਟੰਡੋਲੇ ਗੁਰਪੁਰਖ ਮਰਾਵੈ ਆਪਣਾ ਗੁਰਮਤੀ ਹਰ ਹਰ ਬੋਲੇ ਹਰ ਪ੍ਰੇਮ ਕਸਾਈ ਦਿਨ ਸਰਾਤ ਹਰ ਰਤੀ ਹਰ ਰੰਗ ਚੋਲੇ ਹਰ ਜੈਸਾ ਪੁਰਖ ਨ ਲੱਭੇ ਸਭ ਦੇਖਿਆ ਜਗਤ ਮੈਂ ਟੋਲੇ ਗੁਰ ਸਤਿਗੁਰੁ ਨਾਮ ਦਰੜਾਇਆ ਮਨ ਅਨਤ ਨ ਕਾਹੂ ਡੋਲੇ ਜਨ ਨਾਨਕ ਹਰ ਕਾ ਦਾਸ ਹੈ ਗੁਰ ਸਤਿਗੁਰ ਕੈ ਗੋਲ ਗੋਲੇ ਪੌੜੀ ਤੂੰ ਆਪੇ ਸਿਸ਼ਟ ਕਰਤਾ ਸਿਰਜਣ ਹਾਰਿਆ ਤੁਦ ਆਪੇ ਖੇਲ ਰਚਾਏ ਤੁਦ ਆਪ ਸਵਾਰਿਆ ਦਾਤਾ ਕਰਤਾ ਆਪ ਆਪ ਭੋਗਣ ਹਾਰਿਆ ਸਭ ਤੇਰਾ ਸ਼ਬਦ ਵਰਤੈ ਉਪਾਵਣ ਹਾਰਿਆ ਹੋ ਗੁਰਮੁਖ ਸਦਾ ਸਲਾਹੀ ਗੁਰ ਕਾ ਵਾਰਿਆ ਸਲੋਕ ਮਹੱਲਾ ਤੀਜਾ ਹਉ ਮੈਂ ਜਲ ਤੇ ਜਲ ਮੂਏ ਭ੍ਰਮ ਆਏ ਦੂਜੈ ਪਾਏ ਪੂਰੇ ਸਤਿਗੁਰ ਰਾਖ ਲਿਐ ਆਪਣੇ ਪੰਨੇ ਪਾਏ ਇਹ ਜਗ ਜਲਤਾ ਨਦਰੀ ਆਇਆ ਗੁਰ ਕੈ ਸ਼ਬਦ ਸੁਪਾਏ ਸ਼ਬਦ ਰਤੇ ਸੇ ਸੀਤਲ ਪਏ ਨਾਨਕ ਸੱਚ ਸਮਾਏ ਮਹੱਲਾ ਤੀਜਾ ਸਫਲ ਸਤਿਗੁਰ ਸੇਵਿਆ ਧਨ ਜਨਮ ਪਰਵਾਣ ਜਿਨਾ ਸਤਿਗੁਰ ਜੀਵਦਿਆ ਮੋਇਆ ਨਾ ਵਿਸਰੈ ਸੇ ਪੁਰਖ ਸੁਜਾਣ ਕੋਲੇ ਉਧਾਰੇ ਆਪਣਾ ਸੇ ਜਨ ਹੋਵੈ ਪਰਵਾਣ ਗੁਰਮੁਖ ਮੂਏ ਜੀਵ ਦੇ ਪਰਵਾਣ ਹੈ ਹਰ ਮਨਮੁਖ ਜਨਮ ਮਰਾਹੇ ਗੁਰਮੁਖ ਮੂਏ ਜੀਵ ਦੇ ਪਰਵਾਣ ਹੈ ਮਨਮੁਖ ਜਨਮ ਮਰਾਹੇ ਨਾਨਕ ਮੂਏ ਨਾ ਆਖੀਐ
ਜੇ ਗੁਰ ਕਾ ਸ਼ਬਦ ਸਮਾਹੇ ਪੌੜੀ ਹਰ ਪੁਰਖ ਨਿਰੰਜਨ ਸੇਵ ਹਰ ਨਾਮ ਧਿਆਈਐ ਸਤ ਸੰਗਤ ਸਾਧੂ ਲਾਗ ਹਰ ਨਾਮ ਸਮਾਈਐ ਹਰ ਤੇਰੇ ਵੱਡੇ ਕਾਰ ਮੈਂ ਮੂਰਖ ਲਾਈਐ ਹਉ ਗੋਲਾ ਲਾ ਲਾ ਤੁਦ ਮੈਂ ਹੁਕਮ ਫਰਮਾਈਐ ਹਉ ਗੁਰਮੁਖ ਕਾਰ ਕਮਾਵਾਂ ਜੇ ਗੁਰ ਸਮਝਾਈਐ ਸਲੋਕ ਮਹਲਾ ਤੀਜਾ ਪੂਰਵ ਲਿਖਿਆ ਕਮਾਵਣਾ ਜੇ ਕਰਤੇ ਆਪ ਲਿਖਿਆਸ ਮੋਹਟ ਗੌਲੀ ਪਾਇਆਰਾ ਬਿਸਰਿਆ ਗੁਣਤਾਸ ਮਤ ਜਾਣੋ ਜਗ ਜੀਵ ਦਾ ਦੂਜੈ ਭਾਈ ਮੁਆਸ ਜਿਨ ਗੁਰਮੁਖ ਨਾਮ ਨ ਚੇਤਿਆ ਸੇ ਬਹਿਣ ਨ ਮਿਲਣੀ ਪਾਸ ਦੁਖ ਲਾਗਾ ਬਹੁ ਅਤ ਕਣਾ ਪੁੱਤ ਕਲਤ ਨਾ ਸਾਥ ਕੋਈ ਜਾਸ ਲੋਕਾਂ ਵਿੱਚ ਮੋਹ ਕਾਲਾ ਹੋਆ ਅੰਦਰ ਬਹਿਸਾਸ ਮਨ ਮੁਖਾਂ ਨੂੰ ਕੋਰਾ ਵੇ ਸਹੀ ਚੂਕ ਗਿਆ ਵੇ ਸਾਸ ਨਾਨਕ ਗੁਰਮੁਖਾਂ ਨੂੰ ਸੁਖ ਅਗਲਾ ਜਨ ਅੰਤਰ ਨਾਮ ਨਿਵਾਸ ਮਹਲਾ ਤੀਜਾ ਸੇ ਸੈਣ ਸੇ ਸੱਜਣਾ ਜੇ ਗੁਰਮੁਖ ਮਿਲੈ ਸਪਾਏ ਸਤਿਗੁਰ ਕਾ ਪਾਣਾ ਅਨ ਦਿਨ ਕਰੈ ਸੇ ਸਚ ਰਹੇ ਸਮਾਏ ਦੂਜੇ ਭਾਏ ਲਗੇ ਸੱਜਣ ਨਾ ਆਖਿਆ ਜੇ ਅਵਮਾਨ ਕਰੇ ਬੇਕਾਰ ਮਨ ਮੁਖ ਆਪ ਸੁਆਰਥੇ ਕਾਰਜ ਨਾਸ ਕੈ ਸਵਾਰ ਨਾਨਕ ਪੂਰਬ ਲਿਖਿਆ ਕਮਾਵਣਾ ਕੋਈ ਨ ਮੇਟਣ ਹਾਰ ਪੌੜੀ ਤੁਧ ਆਪੇ ਜਗਤ ਉਪਾਇ ਕੈ ਆਪੇ ਖੇਲ ਰਚਾਇਆ
ਤ੍ਰੈ ਗੁਣ ਆਪ ਸਿਰ ਜਯਾ ਮਾਇਆ ਮੋਹ ਵਧਾਇਆ ਵਿੱਚ ਹੋ ਮੈਲ ਖਾ ਮੰਗਿਆ ਫਿਰ ਆਵੈ ਜਾਇਆ ਜਿਨ ਹਰ ਆਪ ਕਿਰਪਾ ਕਰੇ ਸੇ ਗੁਰ ਸਮਝਾਇਆ ਬਲਹਾਰੀ ਗੁਰ ਆਪਣੇ ਸਦਾ ਸਦਾ ਕੁਮਾਰ ਸਲੋਕ ਮਹੱਲਾ ਤੀਜਾ ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ ਮਨਮੁਖ ਖਾਦੇ ਗੁਰਮੁਖ ਉਬਰੇ ਜਿਨੀ ਸੱਚ ਨਾਮ ਚਿਤ ਲਾਇਆ ਬਿਨ ਨਾਵੈ ਜਗ ਕਮਲਾ ਫਿਰੈ ਗੁਰਮੁਖ ਨਦਨੀ ਤੰਦਾ ਕਰਤਿਆ ਨਿਹਫਲ ਜਨਮ ਗਵਾਇਆ ਸੁਖਦਾਤਾ ਮਨ ਨਾ ਵਸਾਇਆ ਨਾਨਕ ਨਾਮ ਤਿਨਾ ਕਉ ਮਿਲਿਆ ਜਿਨ ਕਉ ਤੁਰ ਲਿਖ ਪਾਇਆ ਮਹੱਲਾ ਤੀਜਾ ਕਰ ਹੀ ਮੈਂ ਅੰਮ੍ਰਿਤ ਭਰਤੂਰ ਵੈ ਮਨ ਮੁਖ ਸਾਧ ਨ ਪਾਇਆ ਜੋ ਕਸ ਤੂਰੀ ਮਿਰਗ ਨ ਜਾਣੈ ਭਰਮ ਦਾ ਭਰਮ ਭੁਲਾਇਆ ਅੰਮ੍ਰਿਤ ਤਜ ਬਿਖ ਸੰਗ ਰਹਿ ਕਰਤਾ ਆਪ ਖੁਆਇਆ ਗੁਰਮੁਖ ਬਿਰਲੇ ਸੋਜੀ ਪਈ ਤਿਨੀ ਅੰਦਰ ਬ੍ਰਹਮ ਦਿਖਾਇਆ ਤਨ ਮਨ ਸੀਤਲ ਹੋਇਆ ਰਸਨਾ ਹਰ ਸਾਧ ਆਇਆ ਸ਼ਬਦੇ ਹੀ ਨਾ ਉਪਜੈ ਸ਼ਬਦੇ ਮੇਰ ਮਿਲਾਇਆ ਬਿਨ ਸ਼ਬਦ ਸਭ ਜਗ ਬਹੁਰਾਨਾ ਬਿਰਥਾ ਜਨਮ ਗਵਾਇਆ ਚੋਰਠ ਮਹੱਲਾ ਪੰਜਵਾਂ ਬਿਨ ਸ਼ਬਦ ਸਭ ਜਗ ਬਹੁਰਾਨਾ ਬਿਰਥਾ ਜਨਮ ਗਵਾਇਆ ਅੰਮ੍ਰਿਤ ਕੋ ਸ਼ਬਦ ਹੈ ਨਾਨਕ ਗੁਰਮੁਖ ਪਾਇਆ ਪੌੜੀ ਸੋਹਰ ਪੁਰਖ ਅਗੰਮ ਹੈ ਕਹੋ ਕਿਤ ਬਿਦ ਪਾਈਐ ਤਿਸ ਰੂਪ ਨਰੇਖ ਅਦ੍ਰਿਸ਼ਟ
ਕਹੋ ਜਨ ਕਿਉਂ ਤੇ ਆਈਐ। ਨਿਰੰਕਾਰ ਨਿਰੰਜਨ ਹਰਿ ਅਗਮ, ਕਿਆ ਕਹਿ ਗੁਣ ਗਾਈਐ। ਜਿਸ ਆਪ ਬੁਝਾਏ ਆਪ, ਸੋ ਹਰ ਮਾਰਗ ਪਾਈਐ। ਗੁਰਪੁਰੈ ਵਿਖਾਲਿਆ, ਗੁਰ ਸੇਵਾ ਪਾਈਐ। ਸਲੋਕ ਮਹੱਲਾ ਤੀਜਾ, ਜੋ ਤਨ ਕੋਲੋ ਪੀੜੀਆਂ, ਰਾਤ ਨਾ ਪੂਰੀ ਦੇਹ, ਜਿਉ ਬੰਜੈ ਚੌਖੰਨੀਆਂ, ਸੱਚੇ ਸੰਦੜੈ ਨੇਹੋ, ਨਾਨਕ ਮੇਲ ਨਾ ਚੁਕਈ। ਰਾਤੀ ਅਤੇ ਡੇਵਾਂ, ਮਹੱਲਾ ਤੀਜਾ। ਸੱਜਣ ਮੈਡਾ ਰੰਗਲਾ, ਰੰਗ ਲਾਏ ਮਨ ਲੈ, ਜੋ ਮਜੀਠਾ ਕੱਪੜੇ, ਰੰਗ ਪੀ ਪਾਹੇ। ਨਾਨਕ ਰੰਗ ਨਾ ਉਤਰੈ, ਬਿਆਨ ਲੱਗਾ ਕੇ ਹੋ ਪੌਣੀ। ਹਰ ਆਪ ਵਰਤੈ ਆਪ, ਹਰ ਆਪ ਬੁਲਾਏਦਾ। ਹਰ ਆਪੇ ਸ੍ਰਿਸ਼ਟ ਸਵਾਰ, ਸਿਰ ਧੰਦਾ ਲਾਏਦਾ। ਇੱਕ ਨਾ ਭਗਤੀ ਲਾਏ, ਇੱਕ ਆਪ ਖੁਆਏਦਾ। ਇੱਕ ਨਾ ਮਾਰਗ ਪਾਏ, ਇੱਕ ਉਜੜ ਪਾਏਦਾ। ਜਨ ਨਾਨਕ ਨਾਮ ਧਿਆਏ, ਗੁਰਮੁਖ ਗੁਣ ਗਾਏਦਾ। ਸਲੋਕ ਮਹੱਲਾ ਤੀਜਾ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉ ਮੈਂ ਵਿਚੋ ਜਾਏ। ਬੰਧਨ ਤੋੜੈ ਮੁਕਤ ਹੋਏ, ਸੱਚੇ ਰਹਿ ਸਮਾਏ। ਇਸ ਜਗ ਮਹਿ ਨਾਮ ਅਲਭ ਹੈ,
ਗੁਰਮੁਖ ਵਸੈ ਮਨ ਆਏ, ਨਾਨਕ ਜੋ ਗੁਰ ਸੇਵੈ ਆਪਣਾ, ਹਉ ਤਿਨ ਬਲਿਹਾਰੈ ਜਾਉ। ਮਹਲਾ ਤੀਜਾ, ਮਨਮੁਖ ਮਨ ਅਜਿਤ ਹੈ, ਦੂਜੈ ਲਗੈ ਜਾਏ, ਤਿਸਨੋ ਸੁਖ ਸੁਪਨੈ ਨਹੀਂ, ਦੁਖੈ ਦੁਖ ਬਿਹਾਏ। ਕਰ ਕਰ ਪੜ ਪੜ ਪੰਡਤ ਥੱਕੇ, ਸਿੱਧ ਸਮਾਦ ਲਗਾਏ, ਇਹ ਮਨ ਵਸ ਨਾ ਆਵੇ, ਥੱਕੇ ਕਰਮ ਕਮਾਏ। ਭੇਖ ਧਾਰੀ ਭੇਖ ਕਰ ਥੱਕੇ, ਅੱਠ ਸੱਠ ਤੀਰਥ ਨਾਏ, ਮਨ ਕੀ ਸੈ ਸਾਰ ਨ ਜਾਣਨੀ, ਮਨ ਕੇ ਸਾਰ ਨ ਜਾਣਨੀ, ਹਉ ਮੈਂ ਪਰਮ ਪੁਰਾਏ। ਗੁਰ ਪ੍ਰਸਾਦੀ ਪਉ ਪਿਆ, ਬੜ ਭਾਗ ਵਸਿਆ ਮਨ ਆਏ, ਪੈ ਪਈਏ ਮਨ ਵਸ ਹੋਆ, ਹੋ ਮੈਂ ਸ਼ਬਦ ਜਰਾਏ। ਸੱਚ ਰਤੇ ਸੇ ਨਿਰਮਰ, ਜੋਤੀ ਜੋਤ ਮਿਲਾਏ, ਸਤਿਗੁਰ ਮਿਲਿਐ ਨਾਉ ਪਾਇਆ, ਨਾਨਕ ਸੁਖ ਸਮਾਏ। ਪੌੜੀ ਇਹ ਭੂਪਤ ਰਾਣੇ ਰੰਗ, ਦਿਨ ਚਾਰ ਸੁਹਾਵਣਾ, ਇਹ ਮਾਇਆ ਰੰਗ ਕਸੁੰਬ, ਖਿਨ ਮੈਂ ਲਹਿ ਜਾਵਣਾ, ਚੱਲਦਿਆਂ ਨਾਲ ਨਾ ਚੱਲੈ, ਸਿਰ ਪਾਪ ਲੈ ਜਾਵਣਾ, ਜਾਂ ਪਕੜ ਚਲਾਇਆ ਕਾਰ, ਤਾਂ ਖਰਾ ਡਰਾਵਣਾ। ਉਹ ਬੇਲਾ ਹੱਥ ਨਾ ਆਵੇ, ਫਿਰ ਪਛਤਾਵਣਾ, ਜਾਂ ਪਕੜ ਚਲਾਇਆ ਕਾਰ, ਤਾਂ ਖਰਾ ਡਰਾਵਣਾ। ਉਹ ਬੇਲਾ ਹੱਥ ਨਾ ਆਵੇ, ਫਿਰ ਪਛਤਾਵਣਾ। ਮਹੱਲਾ ਚੌਥਾ,
ਸੋਰਠ ਤਾਮ ਸੁਹਾਵਣੀ ਜਾਹਰ ਨਾਮ ਟੰਡੋਲੇ ਗੁਰਪੁਰਖ ਮਰਾਵੈ ਆਪਣਾ ਗੁਰਮਤੀ ਹਰ ਹਰ ਬੋਲੇ ਹਰ ਪ੍ਰੇਮ ਕਸਾਈ ਦਿਨ ਸਰਾਤ ਹਰ ਰਤੀ ਹਰ ਰੰਗ ਚੋਲੇ ਹਰ ਜੈਸਾ ਪੁਰਖ ਨ ਲੱਭੇ ਸਭ ਦੇਖਿਆ ਜਗਤ ਮੈਂ ਟੋਲੇ ਗੁਰ ਸਤਿਗੁਰ ਨਾਮ ਦਰੜਾਇਆ ਮਨ ਅਨਤ ਨ ਕਾਹੂ ਡੋਲੇ ਜਨ ਨਾਨਕ ਹਰ ਕਾ ਦਾਸ ਹੈ ਗੁਰ ਸਤਿਗੁਰ ਕੈ ਗੋਰ ਗੋਲੇ ਪੌੜੀ ਤੂੰ ਆਪੇ ਸਿਸ਼ਟ ਕਰਤਾ ਸਿਰਜਣ ਹਾਰਿਆ ਤੁਦ ਆਪੇ ਖੇਲ ਰਚਾਏ ਤੁਦ ਆਪ ਸਵਾਰਿਆ ਦਾਤਾ ਕਰਤਾ ਆਪ ਭੋਗਣ ਹਾਰਿਆ ਸਭ ਤੇਰਾ ਸ਼ਬਦ ਵਰਤੈ ਉਪਾਵਣ ਹਾਰਿਆ ਹੋ ਗੁਰਮੁਖ ਸਦਾਸ ਰਾਹੀ ਗੁਰ ਕਾ ਵਾਰਿਆ ਸਲੋਕ ਮਹੱਲਾ ਤੀਜਾ ਹਉ ਮੈਂ ਜਲ ਤੇ ਜਲ ਮੂਏ ਭ੍ਰਮ ਆਏ ਦੂਜੈ ਪਾਏ ਪੂਰੇ ਸਤਿਗੁਰ ਰਾਖ ਲੀਏ ਆਪਣੇ ਪੰਨੇ ਪਾਏ ਇਹ ਜਗ ਜਲਤਾ ਨਦਰੀ ਆਇਆ ਗੁਰ ਕੈ ਸ਼ਬਦ ਸੁਪਾਏ ਸ਼ਬਦ ਰਤੇ ਸੇ ਸੀਤਲ ਪਏ ਨਾਨਕ ਸੱਚ ਸਮਾਏ ਮਹੱਲਾ ਤੀਜਾ ਸਫਲ ਸਤਿਗੁਰ ਸੇਵਿਆ ਧਨ ਜਨਮ ਪਰਵਾਣ ਜਿਨਾ ਸਤਿਗੁਰ ਜੀਵਦਿਆਂ ਮੋਇਆ ਨਾ ਵਿਸਰੈ ਸੇ ਪੁਰਖ ਸੁਜਾਣ ਕੋਲੇ ਉਦਾਰੇ ਆਪਣਾ ਸੇ ਜਨ ਹੋਵੈ ਪਰਵਾਣ ਗੁਰਮੁਖ ਮੂਏ ਜੀਵ ਦੇ ਪਰਵਾਣ ਹੈ ਹਰ ਮਨਮੁਖ ਜਨਮ ਮਰਾਹੇ ਗੁਰਮੁਖ ਮੂਏ ਜੀਵ ਦੇ ਪਰਵਾਣ ਹੈ ਮਨਮੁਖ ਜਨਮ ਮਰਾਹੇ ਨਾਨਕ ਮੂਏ ਨਾ ਆਖੀਐ
ਜੇ ਗੁਰ ਕੈ ਸ਼ਬਦ ਸਮਾਹੇ ਪੌੜੀ ਹਰ ਪੁਰਖ ਨਿਰੰਜਨ ਸੇਵ ਹਰ ਨਾਮ ਧਿਆਈਐ ਸਤ ਸੰਗਤ ਸਾਧੂ ਲਾਗ ਹਰ ਨਾਮ ਸਮਾਈਐ ਹਰ ਤੇਰੇ ਵੱਡੇ ਕਾਰ ਮੈਂ ਮੂਰਖ ਲਾਈਐ ਗੋਲਾ ਲਾ ਲਾ ਤੁਦ ਮੈਂ ਹੁਕਮ ਫਰਮਾਈਆ ਹੋ ਗੁਰਮੁਖ ਕਾਰ ਕਮਾਵਾਂ ਜੇ ਗੁਰ ਸਮਝਾਈਆ ਸਲੋਕ ਮਹੱਲਾ ਤੀਜਾ ਪੂਰਵ ਲਿਖਿਆ ਕਮਾਵਣਾ ਜੇ ਕਰਤੇ ਆਪ ਲਿਖਿਆਸ ਮੋਹਟ ਗੌਲੀ ਪਾਇਆਰਾਂ ਬਿਸਰਿਆ ਗੁਣਤਾਸ ਮਤ ਜਾਣੋ ਜਗ ਜੀਵ ਦਾ ਦੂਜਾ ਭਾਈ ਮੁਆਸ ਜਿਨ ਗੁਰਮੁਖ ਨਾਮ ਨ ਚੇਤਿਆ ਸੇ ਬਹਿਣ ਨ ਮਿਲਣੀ ਪਾਸ ਦੁਖ ਲਾਗਾ ਬਹੁ ਅਤ ਕਣਾ ਪੁੱਤ ਕਲਤ ਨਾ ਸਾਥ ਕੋਈ ਜਾਸ ਲੋਕਾਂ ਵਿੱਚ ਮੋਹ ਕਾਲਾ ਹੋਆ ਅੰਦਰ ਓ ਬਹਿਸਾਸ ਮਨ ਮੁਖਾਂ ਨੂੰ ਕੋਰਾ ਵੇ ਸਹੀ ਚੂਕ ਗਿਆ ਵੇ ਸਾਸ ਨਾਨਕ ਗੁਰਮੁਖਾਂ ਨੂੰ ਸੁਖ ਆ ਗਲਾ ਜਨ ਅੰਤਰ ਨਾਮ ਨਿਵਾਸ ਮਹੱਲਾ ਤੀਜਾ ਸੇ ਸੈਣ ਸੇ ਸੱਜਣਾ ਜੇ ਗੁਰਮੁਖ ਮਿਲੈ ਸਪਾਏ ਸਤਿਗੁਰ ਕਾ ਪਾਣਾ ਅਨ ਦਿਨ ਕਰੈ ਸੇ ਸੱਚ ਰਹੇ ਸਮਾਏ ਦੂਜੇ ਭਾਏ ਲਗੇ ਸੱਜਣ ਨਾ ਆਖਿਆ ਜੇ ਅਵਮਾਨ ਕਰੇ ਵੇਕਾਰ ਮਨ ਮੁਖ ਆਪ ਸੁਆਰਥੇ ਕਾਰਜ ਨਾ ਸਕੈ ਸਵਾਰ ਨਾਨਕ ਪੂਰਵ ਲਿਖਿਆ ਕਮਾਵਣਾ ਕੋਈ ਨਾ ਮੇਟਣ ਹਾਰ ਪੌੜੀ ਤੁਧ ਆਪੇ ਜਗਤ ਉਪਾਇ ਕੈ ਆਪੇ ਖੇਲ ਰਚਾਇਆ
ਤ੍ਰੈ ਗੁਣ ਆਪ ਸਿਰ ਜਯਾ ਮਾਇਆ ਮੋਹ ਵਧਾਇਆ ਵਿੱਚ ਹੋਂ ਮੈਂ ਲੇਖਾ ਮੰਗਿਆ ਫਿਰ ਆਵੈ ਜਾਇਆ ਜਿਨ ਹਰ ਆਪ ਕਿਰਪਾ ਕਰੇ ਸੇ ਗੁਰ ਸਮਝਾਇਆ ਬਲਹਾਰੀ ਗੁਰ ਆਪਣੇ ਸਦਾ ਸਦਾ ਕੁਮਾਰ ਸਲੋਕ ਮਹੱਲਾ ਤੀਜਾ ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ ਮਨਮੁਖ ਖਾਤੇ ਗੁਰਮੁਖ ਉਬਰੇ ਜਿਨੀ ਸੱਚ ਨਾਮ ਚਿਤ ਲਾਇਆ ਬਿਨ ਨਾਵੈ ਜਗ ਕਮਲਾ ਫਿਰੈ ਗੁਰਮੁਖ ਨਦਨੀ ਆਇਆ ਤੰਦਾ ਕਰਤਿਆ ਨਿਹਫਲ ਜਨਮ ਗਵਾਇਆ ਸੁਖ ਦਾਤਾ ਮਨ ਨਾ ਵਸਾਇਆ ਨਾਨਕ ਨਾਮ ਤਿਨਾ ਕਉ ਮਿਲਿਆ ਜਿਨ ਕਉ ਤੁਰ ਲਿਖ ਪਾਇਆ ਮਹੱਲਾ ਤੀਜਾ ਕਰ ਹੀ ਮੈਂ ਅੰਮ੍ਰਿਤ ਭਰਪੂਰ ਹੈ ਮਨ ਮੁਖ ਸਾਧ ਨ ਪਾਇਆ ਜੋ ਕਸ ਤੂਰੀ ਮਿਰਗ ਨ ਜਾਣੈ ਭ੍ਰਮ ਦਾ ਪਰਮ ਪੁਲਾਇਆ ਅੰਮ੍ਰਿਤ ਤਜ ਬਿਖ ਸੰਗ ਰਹਿ ਕਰਤੈ ਆਪ ਖੁਆਇਆ ਗੁਰਮੁਖ ਬਿਰਲੇ ਸੋਜੀ ਪਏ ਤਿਨੀ ਅੰਦਰ ਬ੍ਰਹਮ ਦਿਖਾਇਆ ਤਨ ਮਨ ਸੀਤਲ ਹੋਇਆ ਰਸਨਾ ਹਰ ਸਾਧ ਆਇਆ ਸ਼ਬਦ ਹੀ ਨਾ ਉਪਜੈ ਸ਼ਬਦ ਮੇਰ ਮਿਲਾਇਆ ਬਿਨ ਸ਼ਬਦ ਸਭ ਜਗ ਬਹੁਰਾਨਾ ਬਿਰਥਾ ਜਨਮ ਗਵਾਇਆ ਚੋਰਠ ਮਹੱਲਾ ਪੰਜਵਾਂ ਬਿਨ ਸ਼ਬਦ ਸਭ ਜਗ ਬਹੁਰਾਨਾ ਬਿਰਥਾ ਜਨਮ ਗਵਾਇਆ ਅੰਮ੍ਰਿਤ ਕੋ ਸ਼ਬਦ ਹੈ ਨਾਨਕ ਗੁਰਮੁਖ ਪਾਇਆ ਪੌੜੀ ਸੋਹਰ ਪੁਰਖ ਅਗੰਮ ਹੈ ਕਹੋ ਕਿਤ ਬਿਦ ਪਾਈਐ ਤਿਸ ਰੂਪ ਨਰੇਖ ਅਦ੍ਰਿਸ਼ਟ
ਕਹੋ ਜਨ ਕਿਉਂ ਤੇ ਆਈਐ। ਨਿਰੰਕਾਰ ਨਿਰੰਜਨ ਹਰਿ ਅਗਮ, ਕਿਆ ਕਹਿ ਗੁਣ ਗਾਈਐ। ਜਿਸ ਆਪ ਬੁਝਾਏ ਆਪ, ਸੋ ਹਰ ਮਾਰਗ ਪਾਈਐ। ਗੁਰਪੁਰੈ ਵਿਖਾਲਿਆ, ਗੁਰ ਸੇਵਾ ਪਾਈਐ। ਸਲੋਕ ਮਹੱਲਾ ਤੀਜਾ, ਜੋ ਤਨ ਕੋਲੋਂ ਪੀੜੀਆਂ, ਰਾਤ ਨਾ ਪੂਰੀ ਦੇਹ, ਜਿਉ ਬੰਜੈ ਚੌਖੰਨੀਆਂ, ਸੱਚੇ ਸੰਦੜੈ ਨੇਹੋ, ਨਾਨਕ ਮੇਲ ਨਾ ਚੁਕਈ। ਰਾਤੀ ਅਤੇ ਡੇਵ, ਮਹੱਲਾ ਤੀਜਾ। ਸੱਜਣ ਮੈਡਾ ਰੰਗਲਾ, ਰੰਗ ਲਾਏ ਮਨ ਲੈ, ਜੋ ਮਜੀਠਾ ਕੱਪੜੇ, ਰੰਗ ਪੀ ਪਾਹੇ। ਨਾਨਕ ਰੰਗ ਨਾ ਉਤਰੈ, ਬਿਆ ਨ ਲੱਗਾ ਕਿਹੋ ਪੌਣੀ। ਹਰ ਆਪ ਵਰਤੈ ਆਪ, ਹਰ ਆਪ ਬੁਲਾਏਦਾ, ਹਰ ਆਪੇ ਸ੍ਰਿਸ਼ਟ ਸਵਾਰ, ਸਿਰ ਧੰਦਾ ਲਾਏਦਾ। ਇੱਕ ਨਾ ਭਗਤੀ ਲਾਏ, ਇੱਕ ਆਪ ਖੁਆਏਦਾ, ਇੱਕ ਨਾ ਮਾਰਗ ਪਾਏ, ਇੱਕ ਉਜੜ ਪਾਏਦਾ। ਜਨ ਨਾਨਕ ਨਾਮ ਧਿਆਏ, ਗੁਰਮੁਖ ਗੁਣ ਗਾਏਦਾ। ਸਲੋਕ ਮਹੱਲਾ ਤੀਜਾ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉ ਮੈਂ ਵਿਚੋਂ ਜਾਏ। ਬੰਧਨ ਤੋੜੈ ਮੁਕਤ ਹੋਏ, ਸੱਚੇ ਰਹਿ ਸਮਾਏ। ਇਸ ਜਗ ਮਹਿ ਨਾਮ ਅਲਭ ਹੈ,
ਗੁਰਮੁਖ ਵਸੈ ਮਨ ਆਏ, ਨਾਨਕ ਜੋ ਗੁਰ ਸੇਵੈ ਆਪਣਾ, ਹਉ ਤਿਨ ਬਲਿਹਾਰੈ ਜਾਉ। ਮਹਲਾ ਤੀਜਾ, ਮਨਮੁਖ ਮਨ ਅਜਿਤ ਹੈ, ਦੂਜੈ ਲਗੈ ਜਾਏ, ਤਿਸਨੋ ਸੁਖ ਸੁਪਨੈ ਨਹੀਂ, ਦੁਖੈ ਦੁਖ ਬਿਹਾਏ। ਘਰ ਘਰ ਪੜ ਪੜ ਪੰਡਤ ਥੱਕੇ, ਸਿੱਧ ਸਮਾਧ ਲਗਾਏ, ਇਹ ਮਨ ਵਸ ਨਾ ਆਵੇ, ਥੱਕੇ ਕਰਮ ਕਮਾਏ। ਭੇਖ ਧਾਰੀ ਭੇਖ ਕਰ ਥੱਕੇ, ਅੱਠ ਸੱਠ ਤੀਰਥ ਨਾਏ, ਮਨ ਕੀ ਸੈ ਸਾਰ ਨ ਜਾਣਨੀ, ਮਨ ਕੀ ਸਾਰ ਨ ਜਾਣਨੀ, ਹਉ ਮੈਂ ਪਰਮ ਪੁਰਾਏ। ਗੁਰ ਪ੍ਰਸਾਦੀ ਭਉ ਪਿਆ, ਬੜ ਭਾਗ ਵਸਿਆ ਮਨ ਆਏ, ਪੈ ਪਈਏ ਮਨ ਵਸ ਹੁਆ, ਹੋ ਮੈਂ ਸ਼ਬਦ ਜਰਾਏ। ਸੱਚ ਰਤੇ ਸੇ ਨਿਰਮਰ, ਜੋਤੀ ਜੋਤ ਮਿਲਾਏ, ਸਤਿਗੁਰ ਮਿਲਿਐ ਨਾ ਉਪਾਇਆ, ਨਾਨਕ ਸੁਖ ਸਮਾਏ। ਪੌੜੀ ਇਹ ਭੂਪਤ ਰਾਣੇ ਰੰਗ, ਦਿਨ ਚਾਰ ਸੁਹਾਵਣਾ, ਇਹ ਮਾਇਆ ਰੰਗ ਕਸੁੰਬ, ਖਿਨ ਮੈਂ ਲਹਿ ਜਾਵਣਾ, ਚੱਲਦਿਆਂ ਨਾਲ ਨਾ ਚੱਲੈ, ਸਿਰ ਪਾਪ ਲੈ ਜਾਵਣਾ, ਜਾਂ ਪਕੜ ਚਲਾਇਆ ਕਾਰ, ਤਾਂ ਖਰਾ ਡਰਾਵਣਾ। ਉਹ ਬੇਲਾ ਹੱਥ ਨਾ ਆਵੇ, ਫਿਰ ਪਛਤਾਵਣਾ, ਜਾਂ ਪਕੜ ਚਲਾਇਆ ਕਾਰ, ਤਾਂ ਖਰਾ ਡਰਾਵਣਾ। ਉਹ ਬੇਲਾ ਹੱਥ ਨਾ ਆਵੇ, ਫਿਰ ਪਛਤਾਵਣਾ। ਮਹੱਲਾ ਚੌਥਾ,
ਸੋਰਠ ਤਾਮ ਸੁਹਾਵਣੀ ਜਾਹਰ ਨਾਮ ਟੰਡੋਲੇ ਗੁਰਪੁਰਖ ਮਰਾਵੈ ਆਪਣਾ ਗੁਰਮਤਿ ਹਰ ਹਰ ਬੋਲੇ ਹਰ ਪ੍ਰੇਮ ਕਸਾਈ ਦਿਨ ਸਰਾਤ ਹਰ ਰਤੀ ਹਰ ਰੰਗ ਚੋਲੇ ਹਰ ਜੈਸਾ ਪੁਰਖ ਨ ਲੱਭੇ ਸਭ ਦੇਖਿਆ ਜਗਤ ਮੈਂ ਟੋਲੇ ਗੁਰ ਸਤਿਗੁਰ ਨਾਮ ਦਰੜਾਇਆ ਮਨ ਅਨਤ ਨ ਕਾਹੂ ਡੋਲੇ ਜਨ ਨਾਨਕ ਹਰ ਕਾ ਦਾਸ ਹੈ ਗੁਰ ਸਤਿਗੁਰ ਕੈ ਗੋਰ ਗੋਲੇ ਪੌੜੀ ਤੂੰ ਆਪੇ ਸਿਸ਼ਟ ਕਰਤਾ ਸਿਰਜਣ ਹਾਰਿਆ ਤੁਦ ਆਪੇ ਖੇਲ ਰਚਾਏ ਤੁਦ ਆਪ ਸਵਾਰਿਆ ਦਾਤਾ ਕਰਤਾ ਆਪ ਆਪ ਭੋਗਣ ਹਾਰਿਆ ਸਭ ਤੇਰਾ ਸ਼ਬਦ ਵਰਤੈ ਉਪਾਵਣ ਹਾਰਿਆ ਹਾਂ ਗੁਰਮੁਖ ਸਦਾ ਸਲਾਹੀ ਗੁਰ ਕਾ ਵਾਰਿਆ ਸਲੋਕ ਮਹੱਲਾ ਤੀਜਾ ਹਉ ਮੈਂ ਜਲ ਤੇ ਜਲ ਮੂਏ ਭ੍ਰਮ ਆਏ ਦੂਜੈ ਪਾਏ ਪੂਰੇ ਸਤਿਗੁਰ ਰਾਖ ਲੀਏ ਆਪਣੇ ਪੰਨੇ ਪਾਏ ਇਹ ਜਗ ਜਲਤਾ ਨਦਰੀ ਆਇਆ ਗੁਰ ਕੈ ਸ਼ਬਦ ਸੁਪਾਏ ਸ਼ਬਦ ਰਤੇ ਸੇ ਸੀਤਲ ਪਏ ਨਾਨਕ ਸੱਚ ਸਮਾਏ ਮਹੱਲਾ ਤੀਜਾ ਸਫਲਿਓ ਸਤਿਗੁਰ ਸੇਵਿਆ ਧਨ ਜਨਮ ਪਰਵਾਣ ਜਿਨਾ ਸਤਿਗੁਰ ਜੀਵਦਿਆਂ ਮੋਇਆ ਨਾ ਵਿਸਰੈ ਸੇ ਪੁਰਖ ਸੁਜਾਣ ਕੋਲੇ ਉਧਾਰੇ ਆਪਣਾ ਸੇ ਜਨ ਹੋਵੈ ਪਰਵਾਣ ਗੁਰਮੁਖ ਮੂਏ ਜੀਵ ਦੇ ਪਰਵਾਣ ਹੈ ਹਰ ਮਨਮੁਖ ਜਨਮ ਮਰਾਹੇ ਗੁਰਮੁਖ ਮੂਏ ਜੀਵ ਦੇ ਪਰਵਾਣ ਹੈ ਮਨਮੁਖ ਜਨਮ ਮਰਾਹੇ ਨਾਨਕ ਮੂਏ ਨਾ ਆਖੀਐ
ਜੇ ਗੁਰ ਕੈ ਸ਼ਬਦ ਸਮਾਹੇ ਪੌੜੀ ਹਰ ਪੁਰਖ ਨਿਰੰਜਨ ਸੇਵ ਹਰ ਨਾਮ ਧਿਆਈਐ ਸਤ ਸੰਗਤ ਸਾਧੂ ਲਾਗ ਹਰ ਨਾਮ ਸਮਾਈਐ ਹਰ ਤੇਰੇ ਵੱਡੇ ਕਾਰ ਮੈਂ ਮੂਰਖ ਲਾਈਐ ਹੋਂ ਗੋਲਾ ਲਾ ਲਾ ਤੁਦ ਮੈਂ ਹੁਕਮ ਫਰਮਾਈਐ ਹੋਂ ਗੁਰਮੁਖ ਕਾਰ ਕਮਾਵਾਂ ਜੇ ਗੁਰ ਸਮਝਾਈਐ ਸਲੋਕ ਮਹਲਾ ਤੀਜਾ ਪੂਰਵ ਲਿਖਿਆ ਕਮਾਵਣਾ ਜੇ ਕਰਤੇ ਆਪ ਲਿਖਿਆਸ ਮੋਹਟ ਗੌਲੀ ਪਾਇਆਰਾਂ ਬਿਸਰਿਆ ਗੁਣਤਾਸ ਮਤ ਜਾਣੋ ਜਗ ਜੀਵ ਦਾ ਦੂਜੈ ਭਾਈ ਮੁਆਸ ਜਿਨ ਗੁਰਮੁਖ ਨਾਮ ਨ ਚੇਤਿਆ ਸੇ ਵਹਿਣ ਨ ਮਿਲਣੀ ਪਾਸ ਦੁਖ ਲਾਗਾ ਬਹੁ ਅਤ ਕਣਾ ਪੁੱਤ ਕਲਤ ਨਾ ਸਾਥ ਕੋਈ ਜਾਸ ਲੋਕਾਂ ਵਿੱਚ ਮੋਹ ਕਾਲਾ ਹੋਆ ਅੰਦਰ ਉਬੈਸਾਸ ਮਨ ਮੁਖਾਂ ਨੂੰ ਕੋਰਾ ਵੇ ਸਹੀ ਚੂਕ ਗਿਆ ਵੇ ਸਾਸ ਨਾਨਕ ਗੁਰਮੁਖਾਂ ਨੂੰ ਸੁਖ ਅਗਲਾ ਜਨ ਅੰਤਰ ਨਾਮ ਨਿਵਾਸ ਮਹਲਾ ਤੀਜਾ ਸੇ ਸੈਣ ਸੇ ਸੱਜਣਾ ਜੇ ਗੁਰਮੁਖ ਮਿਲੈ ਸਪਾਏ ਸਤਿਗੁਰ ਕਾ ਪਾਣਾ ਅਨ ਦਿਨ ਕਰੈ ਸੇ ਸਚ ਰਹੇ ਸਮਾਏ ਦੂਜੇ ਭਾਏ ਲਗੇ ਸੱਜਣ ਨਾ ਆਖਿਆ ਜੇ ਅਵਮਾਨ ਕਰੇ ਵੇਕਾਰ ਮਨ ਮੁਖ ਆਪ ਸਵਾਰਥੇ ਕਾਰਜ ਨਾ ਸਕੈ ਸਵਾਰ ਨਾਨਕ ਪੂਰਵ ਲਿਖਿਆ ਕਮਾਵਣਾ ਕੋਈ ਨਾ ਮੇਟਣ ਹਾਰ ਪੌੜੀ ਤੁਧ ਆਪੇ ਜਗਤ ਉਪਾਏ ਕੈ ਆਪੇ ਖੇਲ ਰਚਾਇਆ
ਤ੍ਰੈ ਗੁਣ ਆਪ ਸਿਰਜਿਆ ਮਾਇਆ ਮੋਹ ਵਧਾਇਆ ਵਿੱਚ ਹੋ ਮੈਂ ਲੇਖਾ ਮੰਗਿਆ ਫਿਰ ਆਵੈ ਜਾਇਆ ਜਿਨ ਹਰ ਆਪ ਕਿਰਪਾ ਕਰੇ ਸੇ ਗੁਰ ਸਮਝਾਇਆ ਬਲਹਾਰੀ ਗੁਰ ਆਪਣੇ ਸਦਾ ਸਦਾ ਕੁਮਾਰ ਸਲੋਕ ਮਹੱਲਾ ਤੀਜਾ ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ ਮਨਮੁਖ ਖਾਦੇ ਗੁਰਮੁਖ ਉਬਰੇ ਜਿਨੀ ਸੱਚ ਨਾਮ ਚਿਤ ਲਾਇਆ ਬਿਨ ਨਾਵੈ ਜਗ ਕਮਲਾ ਫਿਰੈ ਗੁਰਮਖਨ ਦਨੀਆ ਤੰਦਾ ਕਰਤਿਆ ਨਿਹਫਲ ਜਨਮ ਗਵਾਇਆ ਸੁਖਦਾਤਾ ਮਨ ਨਾ ਵਸਾਇਆ ਨਾਨਕ ਨਾਮ ਤਿਨਾ ਕਉ ਮਿਲਿਆ ਜਿਨ ਕੋ ਤੁਰ ਲਿਖ ਪਾਇਆ ਮਹੱਲਾ ਤੀਜਾ ਕਰ ਹੀ ਮੈਂ ਅੰਮ੍ਰਿਤ ਭਰਪੂਰ ਹੈ ਮਨ ਮੁਖ ਸਾਧ ਨ ਪਾਇਆ ਜੋ ਕਸ ਤੂਰੀ ਮਿਰਗ ਨ ਜਾਣੈ ਭ੍ਰਮ ਦਾ ਪਰਮ ਪੁਲਾਇਆ ਅੰਮ੍ਰਿਤ ਤਜ ਬਿਖ ਸੰਗ ਰਹਿ ਕਰਤੈ ਆਪ ਖੁਆਇਆ ਗੁਰਮੁਖ ਬਿਰਲੇ ਸੋਝੀ ਪਈ ਤੈਨੇ ਅੰਦਰ ਬ੍ਰਹਮ ਦਿਖਾਇਆ ਤਨ ਮਨ ਸੀਤਲ ਹੋਇਆ ਰਸਨਾ ਹਰ ਸਾਧ ਆਇਆ ਸ਼ਬਦ ਹੀ ਨਾ ਉਪਜੈ ਸ਼ਬਦ ਮੇਰ ਮਿਲਾਇਆ ਬਿਨ ਸ਼ਬਦ ਸਭ ਜਗ ਬਹੁਰਾਨਾ ਬਿਰਥਾ ਜਨਮ ਗਵਾਇਆ ਚੋਰਠ ਮਹੱਲਾ ਪੰਜਵਾਂ ਬਿਨ ਸ਼ਬਦ ਸਭ ਜਗ ਬਹੁਰਾਨਾ ਬਿਰਥਾ ਜਨਮ ਗਵਾਇਆ ਅੰਮ੍ਰਿਤ ਕੋ ਸ਼ਬਦ ਹੈ ਨਾਨਕ ਗੁਰਮੁਖ ਪਾਇਆ ਪੌੜੀ ਸੂਹਰ ਪੁਰਖ ਅਗੰਮ ਹੈ ਕਹੋ ਕਿਤ ਬਿਦ ਪਾਈਐ ਤਿਸ ਰੂਪ ਨਰੇਖ ਅਦ੍ਰਿਸ਼ਟ
ਕਹੋ ਜਨ ਕਿਉਂ ਤੇ ਆਈਐ। ਨਿਰੰਕਾਰ ਨਿਰੰਜਨ ਹਰ ਅਗਮ, ਕਿਆ ਕਹਿ ਗੁਣ ਗਾਈਐ। ਜਿਸ ਆਪ ਬੁਝਾਏ ਆਪ, ਸੋ ਹਰ ਮਾਰਗ ਪਾਈਐ। ਗੁਰਪੁਰੈ ਵੇਖਾਲਿਆ, ਗੁਰ ਸੇਵਾ ਪਾਈਐ। ਸਲੋਕ ਮਹੱਲਾ ਤੀਜਾ, ਜੋ ਤਨ ਕੋਲੋਂ ਪੀੜੀਆਂ, ਰਾਤ ਨਾ ਪੂਰੀ ਦੇਹ, ਜਿਉ ਵੰਜੈ ਚੌਖੰਨੀਆਂ, ਸੱਚੇ ਸੰਦੜੈ ਨੇਹੋ, ਨਾਨਕ ਮੇਲ ਨਾ ਚੁਕਈ। ਰਾਤੀ ਅਤੇ ਡੇਵਾ ਮਹੱਲਾ ਤੀਜਾ, ਸੱਜਣ ਮੈਡਾ ਰੰਗਲਾ, ਰੰਗ ਲਾਏ ਮਨ ਲੈ, ਜੋ ਮਜੀਠਾ ਕੱਪੜੇ, ਰੰਗ ਪੀ ਪਾਹੇ। ਨਾਨਕ ਰੰਗ ਨਾ ਉਤਰੈ, ਬਿਆ ਨ ਲੱਗਾ ਕੇ ਹੋ ਪੌਣੀ। ਹਰ ਆਪ ਵਰਤੈ ਆਪ, ਹਰ ਆਪ ਬੁਲਾਏਦਾ, ਹਰ ਆਪੇ ਸ੍ਰਿਸ਼ਟ ਸਵਾਰ, ਸਿਰ ਧੰਦਾ ਲਾਏਦਾ। ਇੱਕ ਨਾ ਭਗਤੀ ਲਾਏ, ਇੱਕ ਆਪ ਖੁਆਏਦਾ, ਇੱਕ ਨਾ ਮਾਰਗ ਪਾਏ, ਇੱਕ ਉਜੜ ਪਾਏਦਾ। ਜਨ ਨਾਨਕ ਨਾਮ ਧਿਆਏ, ਗੁਰਮੁਖ ਗੁਣ ਗਾਏਦਾ। ਸਲੋਕ ਮਹੱਲਾ ਤੀਜਾ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉ ਮੈਂ ਵਿਚੋ ਜਾਏ। ਬੰਧਨ ਤੋੜੈ ਮੁਕਤ ਹੋਏ, ਸੱਚੇ ਰਹਿ ਸਮਾਏ। ਇਸ ਜਗ ਮਹਿ ਨਾਮ ਅਲਭ ਹੈ,
ਗੁਰਮੁਖ ਵਸੈ ਮਨ ਆਏ, ਨਾਨਕ ਜੋ ਗੁਰ ਸੇਵੈ ਆਪਣਾ, ਹਉ ਤਿਨ ਬਲਿਹਾਰੈ ਜਾਉ। ਮਹਲਾ ਤੀਜਾ, ਮਨਮੁਖ ਮਨ ਅਜਿਤ ਹੈ, ਦੂਜੈ ਲਗੈ ਜਾਏ, ਤਿਸਨੋ ਸੁਖ ਸੁਪਨੈ ਨਹੀਂ, ਦੁਖੈ ਦੁਖ ਬਿਹਾਏ। ਕਰ ਕਰ ਪੜ ਪੜ ਪੰਡਤ ਥੱਕੇ, ਸਿੱਧ ਸਮਾਧ ਲਗਾਏ, ਇਹ ਮਨ ਵਸ ਨਾ ਆਵੇ, ਥੱਕੇ ਕਰਮ ਕਮਾਏ। ਭੇਖ ਧਾਰੀ ਭੇਖ ਕਰ ਥੱਕੇ, ਅੱਠ ਸੱਠ ਤੀਰਥ ਨਾਏ, ਮਨ ਕੀ ਸਹਿ ਸਾਰ ਨ ਜਾਣਨੀ, ਮਨ ਕੀ ਸਾਰ ਨ ਜਾਣਨੀ, ਹਉ ਮੈਂ ਪਰਮ ਪੁਰਾਏ। ਗੁਰ ਪ੍ਰਸਾਦੀ ਪਉ ਪਿਆ, ਬੜ ਭਾਗ ਵਸਿਆ ਮਨ ਆਏ, ਪੈ ਪਈਏ ਮਨ ਵਸ ਹੋਆ, ਹੋ ਮੈਂ ਸ਼ਬਦ ਜਰਾਏ। ਸੱਚ ਰਤੇ ਸੇ ਨਿਰਮਰ, ਜੋਤੀ ਜੋਤ ਮਿਲਾਏ, ਸਤਗੁਰ ਮਿਲਿਐ ਨਾ ਉਪਾਇਆ, ਨਾਨਕ ਸੁਖ ਸਮਾਏ। ਪੌੜੀ ਇਹ ਭੂਪਤ ਰਾਣੇ ਰੰਗ, ਦਿਨ ਚਾਰ ਸੁਹਾਵਣਾ, ਇਹ ਮਾਇਆ ਰੰਗ ਕਸੁੰਬ, ਖਿਨ ਮੈਂ ਲਹਿ ਜਾਵਣਾ, ਚੱਲਦਿਆਂ ਨਾਲ ਨਾ ਚੱਲੈ, ਸਿਰ ਪਾਪ ਲੈ ਜਾਵਣਾ, ਜਾਂ ਪਕੜ ਚਲਾਇਆ ਕਾਰ, ਤਾਂ ਖਰਾ ਡਰਾਵਣਾ। ਉਹ ਬੇਲਾ ਹੱਥ ਨਾ ਆਵੇ, ਫਿਰ ਪਛਤਾਵਣਾ, ਜਾਂ ਪਕੜ ਚਲਾਇਆ ਕਾਰ, ਤਾਂ ਖਰਾ ਡਰਾਵਣਾ। ਉਹ ਬੇਲਾ ਹੱਥ ਨਾ ਆਵੇ, ਫਿਰ ਪਛਤਾਵਣਾ।